सलाम वालेकुम जी। अल्हम्दुलिल्लाह गड्डी बिल्कुल ओके हो गई है। गड्डी ਨੂੰ ਆਪਾਂ ਲੱਗੇ ਸਲਾਮ ਮਾਰੋ इंशाल्लाह। ਆਗੇਲਾ ਗੱਡੀ ਦਾ ਸਟਾਰਟਿੰਗ ਚੈੱਕ ਕਰੋ ਔਰ ਸਾਊਂਡ ਚੈੱਕ ਕਰੋ ਕਿੰਨਾ ਪਿਆਰਾ ਵਾ। ਭਾਈ ਉਹਨਾਂ ਨੂੰ ਪੁੱਛਦੇ ਆ ਸਾਡੇ ਕੰਮ ਤੇ ਮੁਤਮਿਨ ਆ ਜੀ ਭਾਜੀ। जी माशाल्लाह शाह साहब भाई बहुत अच्छा काम गड्डी ਦਾ ਕਰਦੇ ਨੇ ਤੇ ਗੱਡੀ ਦਾ ਕੰਮ ਅਸੀਂ ਅੱਗੇ ਵੀ ਨਾ ਕਰਵਾਉਂਦੇ ਆ ਕਦੋਂ ਗੱਡੀ ਦਾ ਕੰਮ ਹੋਇਆ ਕਿਆ ਬਾਤ ਗੱਡੀ ਦਾ ਕੰਮ ਫਸਟ ਕਲਾਸ ਹੋਇਆ ਤੇ ਸਾਰੇ ਭਾਈ ਕੰਮ ਇਹਨਾਂ ਕਰਾਇਆ ਕਰੋ ਬਹੁਤ ਅੱਛਾ ਨਿੱਜੀ ਤਰ੍ਹਾਂ ਕੰਮ ਕਰਦੇ ਨੇ ਮਾਸ਼ਾਅੱਲਾ ਬਹੁਤ ਨਾਈਸ ਮੈਨ ਬੰਦੇ ਨੇ ਜੀ ਕੰਮ ਤੇ ਸਾਡੇ ਦੇ ਮੁਤਮਿਨ ਆ ਜੀ। ਜੀ ਅਸੀਂ ਬਹੁਤ ਮੁਤਮਿਨ ਕੰਮ ਕਾਫੀ ਅੱਛਾ ਨੇ ਪੋ ਹੋ ਨਾ ਹੋ ਅਸੀਂ ਗੱਡੀ ਛੱਡ ਕੇ ਟੁਰ ਜਾਂਦੇ ਆ ਸਾਡੀ ਗੱਡੀ ਤਿਆਰ ਹੋਈ ਹੁੰਦੀ ਸਾਨੂੰ ਇਹਦੇ ਪੂਰਾ ਇਤਮਾਦ ਇਹਨਾਂ ਤੇ अल्हम्दुलिल्लाह अब्दुल रज़ाक मोटर अच्छा पैंट ऑटो पार्ट्स 10 बार